देखिए लुधियाना शहर है, लुधियाना शहर में हम खड़े हैं। ये रोज गार्डन है जहाँ पर सीनियर सिटीजन जो लोग हैं सैल करने के लिए, तो यहाँ बच्चे भी आते हैं, नौजवान भी आते हैं, लेकिन एंटरटेनमेंट करने के लिए भगवान का नाम जप रहे हैं आज लोग। कभी पहले रफ़ी के गीत होते थे, मुकेश के गीत होते थे, लेकिन आज रामनवमी का दिन है तो इन्होंने सोचा कि कौन आज भगवान का नाम लें, तो देखिए भजन होने लगा है। कैसा भजन होता है हम देख लेते हैं, अगर अच्छी आवाज़ हुई तो हम आपको सुना देंगे। और देखिए ये एक मिनट चलते हैं। और देखिए जहाँ पर ये रोज गार्डन है जहाँ पर बच्चे झूला झूल रहे हैं, पंछी अपने साय का वक्त हो रहा है, अपने अपने घोंसलों में जाने की तैयारी कर रहे हैं। आसमान की तरफ लगाओ, देखिए पंछी जो हैं, और थोड़ी देर बाद चर्पिंग शुरू हो जाएगी, चहचहाट शुरू हो जाएगी पंछियों की। हर कोई अपना आदमी जे जिंदगी जीने के लिए जो इंसान पैदा होता है इस दुनिया में, ये सब ये जिंदगी है जहाँ पर हम देख रहे हैं। कोई बैठा है, कोई लेट रहा है। भगवान ने हर किसी को दिमाग दिया है, हर किसी को सोचने की शक्ति दी है। हर आदमी अपने आप को अकलमंद है। देखिए कैसे ये प्राणी, ये भी प्राणी है। वो जहाँ पर कुछ बुजुर्ग बैठे हैं, कोई भजन गा रहा है, कोई ताश खेल रहा है, कोई अपनी गपशप कर रहा है जहाँ पर बैठा, किसी को किसी से कोई मतलब नहीं है। तो चलिए हम आपको उधर लेके चलते हैं जहाँ पर अभी गीत संगीत चल रहा है। चलो उधर दिखाओ, उधर वो देखो सामने, वो पहले जहाँ पर एक ग्रुप होता था, गायक ज़्यादा हो गए, गाने वाले ज़्यादा हो गए। आपको मालूम होना चाहिए कि ये जो हमारा ये ह्यूमन है, हम ह्यूमन बीइंग हैं, कि हम लोग इकट्ठे नहीं रह सकते। उथल पुथल जब तक नहीं होगी तब तक ये ज़िंदगी नहीं है, नेगेटिव और पॉजिटिव तो होते रहता है। एक ग्रुप से दो ग्रुप बन गए, और देखिए अब हम दूसरे ग्रुप की तरफ जा रहे हैं। उधर भजन थे तो इधर ये गीत संगीत चल रहा है, एंटरटेनमेंट चल रहा है। कुछ लोग इधर देखो, वो देखिए अपना सैर कर रहे हैं। कहते हैं कि सैर करना बहुत ज़रूरी होता है, लेकिन सैर ये करते हैं चल कर करते हैं, सैर के हिसाब से सैर नहीं करते। जिन्हें इनका एनर्जी लग रहा है ना, इनको थोड़ा बहुत ये सैर नहीं है, ये तो बस चाल है, ये सैर नहीं है। ऐसे सैर करनी चाहिए कि बंदे का सारा ताकत लग जाए। और देखो हम जो दिखा रहे हैं तो दिखाओ यार, रियाली दिखाओ, तुम उधर दुनिया दिखा यार, ये दुनिया दिखा यार, ये दुनिया है ना, ये दुनिया छोड़ के भी चला जाता है इंसान, ये सब चीज़ें रह जाती हैं। नमस्कार जी, क्या हाल है? मैंने कहा प्रभु के रंग रंगीले हैं, देखो रंग क्या बनाए हैं, उधर भगवान का नाम चल रहा है, इधर गीत संगीत चल रहा है। हाँ हाँ जी, तो इधर अपना सैल कर रहा है। हाँ हाँ, प्रभु ने कितना जाने की इंसान को कैसा बनाया है, लेकिन इंसान की फितरत अलग है, फितरत ही अलग है कि जाने के वो भगवान खुद बनने को मांगता है कि इंसान जो है अपने आप को भगवान बनाने को तुरा हो कि मेरे से बड़ा कोई नहीं है मेरे से। हाँ, जबकि खेल उसी के रचाए हुए हैं। वो कह रहा तेरे को ऐसे नचाऊंगा मैं, उधर नचा रहा है हम लोगों को। हाँ, वो देख रहा है, इधर भी नचा रहा है, उधर नचा रहा है, कोई बैठा है, कोई सोच रहा है, वो कहता है कि मैं अपनी मस्ती में हूँ यार, ये सब बाकी अकलमंद हूँ। ये सैरगाह जो बनी है आवाम के लिए बेहतरीन, जो यहाँ ना आए वो बदकिस्मत। बिल्कुल बिल्कुल, समय निकालना चाहिए, जिंदगी हाँ। तो चलती रहेगी, पैसा फुर्सत तो मिलेगी नहीं। बिल्कुल, ये नहीं मिलेगी ना, ये हवा मिलेगी ये ना, ये हरी भरी हरियाली मिलेगी। बहुत मस्ती रहती है जी शाम को सुबह। देखिए हम कहते हैं, ये कहते हैं कि जो मस्ती भरा है, जो यहाँ पर नहीं आता तो कहता वो तो बदकिस्मत है, कहते आना चाहिए जहाँ पे। बेहतरीन जगह बनी है, सिस्टम ये है कि जो रोज गार्डन है वाकई रोज गार्डन है। बाकी गल सही है, इतने बुढ़े जवान बच्चे हर किसी अपनी कैटेगरी का एंजॉय करने के लिए जी दे ले। हां जी, ਉਹਨੂੰ ਆਪਣੀ ਕੈਟਾਗਰੀ ਦਾ ਇੱਥੇ ਸਾਥੀ ਮਿਲ ਜਾਂਦਾ ਹੈ, ਮਿਲ ਜਾਂਦਾ ਹੈਗਾ। ਜੇ ਬਦਮਾਸ਼ੀ ਕਰਨ ਵਾਲਾ ਉਹ ਵੀ ਮਿਲ ਜਾਂਦਾ ਹੈ, ਹਾਂ ਸ਼ਰਾਫਤ ਕਰਨ ਵਾਲੇ ਵੀ ਮਿਲ ਜਾਂਦਾ ਹੈ, ਸ਼ਰੀਫ ਵੀ ਮਿਲ ਜਾਂਦਾ ਹੈ, ਹਰ ਕਿਸੇ ਦੇ ਬੰਦੇ ਹਰ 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 ਕੋਈ ਹੁਣ ਸਿੰਗਿੰਗ ਕਰ ਰਹੇ ਆ, ਉਹਦੇ ਰਾਮ ਨਾਮ ਚੱਲ ਰਿਹਾ, ਸਿੰਗਿੰਗ ਵਾਲੇ ਵੀ ਮਿਲ ਜਾਣਗੇ। ਹਾਂਜੀ ਹਾਂਜੀ, ਇਹ ਸਾਰੇ ਰਾਮ ਰਾਮ ਵਾਲੇ ਨਹੀਂ ਹੈਗੇ। ਹਾਂਜੀ, ਇਹਨਾਂ 70% ਦੂਜੇ ਆ, ਫਿਲਮੀ ਗਾਇਕ ਨੇ। ਨਹੀਂ ਨਹੀਂ, ਦੂਸਰੇ ਨੌਨ ਵੈਜ। ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਸ਼ੋ ਸ਼ੋ ਕਰਦੇ ਸਿਰਫ, ਸ਼ੋ ਕਰਦੇ ਹੈਗੇ ਆ। ਹਾਂ, ਆ ਵੀ ਜ਼ਿਆਦਾ ਸੇਮ ਕੈਟਾਗਰੀ, ਪ੍ਰਭੂ ਦੇ ਰੰਗ ਰੰਗਾਲੇ ਰੰਗੀਲੇ ਆ ਜੀ। ਲੋ ਅੱਜ ਕਾਰ ਲੈ ਲਓ ਸਾਡਾ, ਜੇ ਹਮ ਯੂਟਿਊਬ ਪੇ ਡਾਲ ਦੇਤੇ ਬਣਾ ਕਰ, ਹਾਂ ਤੋ ਦੇਖਤੇ ਰਹਿਣਾ, ਹਮ ਬਹੁਤ ਕੁਛ ਡਾਲਤੇ ਹੈ, ਚਲਤੇ ਚਲਤੇ ਹਮ ਬਣਾ ਲੈਤੇ ਹੈ ਕੋਈ ਵੀਡੀਓ। ਤੋ ਹਮ ਆਜ ਜਹਾਂ ਪਰ ਆਏ ਥੇ ਰੋਜ਼ ਗਾਰਡਨ ਮੇਂ। ਹਾਂਜੀ, ਸੋਸ਼ਲ ਜਿਹੜੀ ਐਕਟੀਵਿਟੀ ਜਿਹੜੀ ਪੋਜ਼ਿਟਿਵ
पॉजिटिव इंटरव्यू लानी चाहिए है, नेगेटिव नहीं लानी चाहिए। देखो ऐसा सिर्फ सोच रहे हैं कि दुनिया के रंग रंगीले हैं बस। नहीं नहीं वो नहीं गल है। हाँ तुम 70-80% पॉजिटिव लानी है, 10-15% तुम दूसरे ला सकते हो। नहीं रियलिटी दी रियलिटी नहीं नेगेटिव नहीं रियलिटी वाली। अच्छा अच्छा हाँ उन्होंने हाईलाइट करो, थोड़ा घट करो चाहे दूसरे जी सोशल वर्क है उन्होंने ज्यादा हाईलाइट करो। अपनी जाति जिम्मेवार कौन है इस लिए अज आप देखो सड़क से जाइए जाम ओही 20 फुट दी सड़क अंग्रेजा ने बनाया 24 खूह इतने इतो पानी ला गए थे अपना सुवर्णी बिल्डिंग लुधियाने 24-25 टैंकियां ਇਹ ਯੂਜ਼ ਨਹੀਂ ਹੋ ਰਹੀਆਂ ਬਿਲਕੁਲ ਨਹੀਂ ਹੋਈ ਕੋਈ ਵੀ ਹੈ ਪੈਟਰਨ ਡਿੱਕੇ ਸਭ ਦਾ ਸੁਣੋ ਕੋਈ ਵੀ ਮੈਂ ਕਿਹਾ ਵਟ ਇਜ਼ ਦਾ ਰੀਜ਼ਨ ਕਹਿੰਦੇ ਆਪਣਾ ਨਾ ਮਤਲਬ ਕਿ ਇਹਦੇ ਨਾਲ ਫਿਰ ਆਪਾਂ ਨੂੰ ਵਾਚਮੈਨ ਰੱਖਣਾ ਪੈਣਾ ਹੈ ਤੇ ਪਾਣੀ ਦੇਣਾ ਪੈਣਾ ਲੋਕਾਂ ਨੂੰ ਔਰ ਮੈਂ ਕਿਹਾ ਗਲਸ ਨੇ ਬਣਾਈਆਂ ਕਰ ਲਈ ਆਪਾਂ ਹਾਂ ਵੇਸਟੇਜ ਆਫ ਮਨੀ ਹੈਗੀ ਹੈ ਬਹੁਤ ਹੁਣ ਜਿਹੜਾ ਤੁਸੀਂ ਆਹ ਸਿਸਟਮ ਚੱਲ ਰਹੇ ਹੋ ਇਹ ਵੀ ਵੇਸਟੇਜ ਆਫ ਮਨੀ ਹੈਗੀ ਹੈ ਸੁਣੋ ਮੇਰੀ ਗੱਲ ਸੁਣੋ ਇਹ ਜਿਹੜੇ ਜਿੰਨੇ ਆ ਨਾ ਲੀਡਰ ਜੋ ਵੀ ਹੈਗੇ ਆ ਪਹਿਲਾਂ ਦੂਸਰੀ ਕਾਂਗਰਸ ਸੀ 600 ਕਰੋੜ ਰੁਪਈਆ ਆ ਗਿਆ ਬੁੱਢੇ ਨਾਲੇ ਦਾ ਆ ਗਿਆ ਇਹ ਤੁਹਾਡਾ ਜਿਹੜਾ ਸਮਾਰਟ ਸਿਟੀ ਦਾ ਆ ਗਿਆ ਹੁਣ ਨਹੀਂ ਨਹੀਂ ਇਹਦਾ ਦੂਸਰਾ ਵੀ ਆਇਆ ਸੀ ਜਿਹੜਾ ਪਾਣੀ ਵਾਲਾ ਹਾਂ ਕੀ ਨਹੀਂ ਨਹੀਂ ਉਹਦਾ ਨਾਂ ਨਹਿਰੀ ਪਾਣੀ ਦੂਸਰਾ ਪਾਣੀ ਵੀ ਆਇਆ ਸੀ ਪਹਿਲਾਂ ਅੱਛਾ ਉਹ ਵੀ 600 ਕਰੋੜ ਰੁਪਈਆ ਅੱਛਾ ਉਹ ਵੀ ਆ ਗਿਆ ਸੀਗਾ ਠੀਕ ਹੈ ਠੀਕ ਹੈ ਉਹ ਵੀ ਪਾਈਆਂ ਕੋਈ ਛੱਡਤੀਆਂ ਹੁਣ ਉਹ ਬੰਦੇ ਬਦਲ ਗਏ ਉਹਨਾਂ ਦੇ ਜ਼ੀਰੋ ਹੋ ਗਿਆ ਕੰਮ ਹਾਂਜੀ ਹੁਣ ਨਵਿਆਂ ਨੇ ਜਾ ਕੇ ਆਪਣਾ ਆਪਣੀ ਸਕੀਮ ਸ਼ੁਰੂ ਕਰ ਦੇਣੀ ਆਪਣੇ ਪੈਸੇ ਹਾਂ ਯਾਨੀ ਕਿ ਇਹ ਤੁਹਾਡੇ 10 ਸਾਲ ਇਧਰ 5 ਸਾਲ ਪਹਿਲਾਂ ਲੰਘਗੇ 5 ਸਾਲ ਇਧਰ ਲੰਘ ਜਾਣਗੇ ਨਿਕਲ ਜਾਣੇ ਯਾਨੀ ਕਿ ਜਿਹੜਾ ਪੈਸਾ ਜਿਹੜਾ ਹੈਗਾ ਵਾ ਹਰ ਕਿਸੇ ਨੇ ਆਪਣੀ ਨੰਬਰ ਬਣਾਉਣ ਦੀ ਖਾਤਰ ਤੁਹਾਨੂੰ ਇੰਨੀ ਦੀ ਲਾਈਨ ਕਿਸੇ ਨੇ ਪੁੱਛਦਾ ਹੈਗਾ ਆਪਣੀ ਇੰਨੀ ਦੀ ਲਾਈਨ ਕਟੋ ਯਾਨੀ ਉਹ ਦੇਖੋ ਜੋ ਤੁਸੀਂ ਇੰਜੀਨੀਅਰ ਹੋ ਸੀਨੀਅਰ ਇੰਜੀਨੀਅਰ ਹੈਗੇ ਤੁਸੀਂ ਨਹੀਂ ਕਹਿ ਸਕਦੇ ਵੀ ਇਹ ਗਲਤ ਹੋ ਰਿਹਾ ਜਾਂ ਸਹੀ ਹੋ ਰਿਹਾ ਆਪਾਂ ਬੋਲ ਰਹੇ ਹਾਂ ਕਹਿੰਦੇ ਰਹੇ ਹਾਂ ਆਈ ਵਾਸ ਦਾ ਪਰਸਨ ਮੈਂ ਕਹਿੰਦਾ ਰਿਹਾ ਗਲਤ ਹੈ ਹਾਂਜੀ ਹਾਂਜੀ ਹੋ ਰਿਹਾ पटा के पानी दुबारा पवानिया ने बार बार ना नहीं लेना सड़क बन गई हटिया सारिया कोरोना पे सड़क के खर्च दे हूँ कहते 6 महीने बाद साल बाद 5 साल सड़क हम पट देनी उन्होंने पैसा तो बर्बाद हो मतलब मेयर होंगे और दे आर नॉट टेक्निकल पर्सन फर्स्ट ऑफ ऑल वो जिदा कहता जिदा चार बंदे ने कहता कौंसलर ने कहता आ कर दो पट दो जी नवी सड़क के उत्ते पीसी पा देंगे हो जी पुरानी है उन्होंने कहते रहन दो यार जे जे थोड़े अपोजिट कौंसलर है ये आम होंगे है सैकेंड ये है इतने कारपोरेशन आप कोऑपरेशन नहीं है पब्लिक अदाले करे जो मेंटेनेंस वाले है ये उन्होंने असी मैनहोल उच्चा करना है ये उन्होंने उच्चा करना है जो सड़क बनाने वाले कहते हैं इन्होंने उच्चा करना है वो सारा उदे खड्डे का खड्डा रह जाता है ये दिस इज द मेन प्रॉब्लम इन्हें कोऑपरेशन नहीं है हर बंदा जिन्हें जिन्हें मान लो तुम सिस्टर कमिश्नर हो तो अंडर हैगा ये वाटर सप्लाई का काम जा हाँ ओ एंड एम का दूसर को पीटर बी एंड आर का है वो बी एंड आर तो ओ एंड एम का कभी यहाँ रल ही नहीं सकता सुनो वो ना उन्हें रह लैनी ना उन्होंने रह लैनी है दिस इज द मेन प्रॉब्लम
ਇਨਕਨੀ ਕਿੱਦਾਂ ਦੂਰ ਕਰੋਗੇ ਕਿੱਦਾਂ ਦੱਸੋ ਬੈਡ ਪਲੈਨਿੰਗ ਹੈ ਬੈਡ ਪਲੈਨਿੰਗ ਹੈ ਨਾ ਨਹੀਂ ਨਹੀਂ ਬੈਡ ਪਲੈਸ ਹੋਪਲੈਸ ਸ਼ਰਮ ਆਉਂਦੀ ਹੈ ਦੀ ਗੱਲ ਕਰ ਬੈਡ ਪਲੈਨਿੰਗ ਇੱਕ ਦੂਜੇ ਨਾਲ ਕੋਆਪਰੇਸ਼ਨ ਹੋ ਜਾਣਾ ਕਾਰਕਸ ਬਣਾਇਆ ਸੀਗਾ ਬੁੱਚੜ ਸਾਡਾ ਬਣਾਇਆ ਸੀਗਾ ਕੱਲ ਕਿਸਾਨ ਕਹਿੰਦੇ ਸਾਡੇ ਤੋਂ ਬਦੂ ਆਈ ਜਾਂਦੀ ਪਿੰਡ ਦੇ ਵਿੱਚ ਬਣਾਉਣ ਤੋਂ ਪਹਿਲੇ ਸੋਚਣਾ ਜਿਹਦੇ ਹਾਂ ਤੇ ਨੂਰਪੁਰ ਬੇਦੀਵਾਲ ਪਿੰਡ ਕਿੱਥੇ ਬਣਾਇਆ ਸੀਗਾ ਨੂਰੂ ਬੇਟ ਉਸ ਨੂੰ ਜਿਹੜਾ ਹੁੰਦਾ ਨਾ ਬੁੱਚੜ ਕਰਨਾ ਸਾਰੇ ਪੰਜਾਬ 'ਚ ਕੋਈ ਬੰਦਾ ਤੁਹਾਨੂੰ ਇਹ ਨਹੀਂ ਕਹੇਗਾ ਤੇ ਬਣਾ ਲਓ ਇਹ ਇੰਨਾ ਬੈਡ ਸੈਂਸ ਹੁੰਦੀ ਹੈ ਤੁਸੀਂ ਦੂਸਰੇ ਪਾਸੇ ਹੁਣ ਗੁੱਸਾ ਨਾ ਕਰਿਓ ਸਲਾਟਰ ਹਾਊਸ ਖੋਲ ਬਣਾਉਂਦੇ ਸੀ ਆ ਗਾਵਾਂ ਤੁਰੀਆਂ ਫਿਰਦੀਆਂ ਕਿੰਨੇ ਐਕਸੀਡੈਂਟ ਹੁੰਦੇ ਹੈਗੇ ਗਾਵਾਂ ਨਹੀਂ ਮੈਂ ਸਪੈਸ਼ਲ ਜਾਨਵਰ ਹਾਂ ਜਿੰਨੇ ਫਿਰਦੇ ਹੈਗੇ ਇਹਨਾਂ ਦੀ ਜੇ ਤੁਸੀਂ ਤੁਹਾਡੀ ਸਲੋਟਰਿੰਗ ਹੋ ਜੇ ਇੱਕ ਜਗ੍ਹਾ 'ਤੇ ਹੋ ਕੇ ਉਹ ਮੀਟ ਜਾਏ ਜਿੱਥੇ ਕੋਈ ਖਾਏ ਨਾ ਖਾਏ ਆਪਾਂ ਕੀ ਲੈਣਾ ਹੈਗਾ ਬਲਕਿ ਇਹ ਸਫਾਈ ਤਾਂ ਹੋ ਸਕਦੀ ਹੁਣ ਡੰਗਰ ਜਿਹੜੇ ਆ ਇਹ ਗਊ ਮਾਤਾ ਪਸਾਰੇ ਕਹਿ ਦਿੰਦੇ ਸੱਸ ਕੱਟਦੇ ਆਪਾਂ ਸੱਸ ਕੱਢਦੇ ਹੋ ਉਹ ਸੱਸ ਯੂਜ਼ ਕਿੱਥੇ ਹੁੰਦਾ ਹੈਗਾ ਗਊਸ਼ਾਲਾ 'ਚ ਤਾਂ ਕੋਈ ਸੈਸ ਹੀ ਨਹੀਂ ਹੁੰਦਾ ਹੈਗਾ ਜਿਹੜੀਆਂ ਗਊਸ਼ਾਲਾ ਜਿੱਥੇ ਮੇਨਟੇਨ ਹੋ ਰਹੀਆਂ ਹੈਗੀਆਂ ਉਹਨਾਂ ਦੇ ਵਿੱਚ ਪੰਡਤ ਰੱਖੇ ਮੋਟੇ ਮੋਟੇ ਉਹ ਆਪਣੇ ਢਿੱਡ ਭਰਦੇ ਆ ਗਾਈਆਂ ਮਰ ਰਹੀਆਂ ਉੱਥੇ ਦਿਸ ਇਜ਼ ਅ ਪ੍ਰੈਕਟੀਕਲ ਗੱਲ ਬਲਕਿ ਇਹ ਤੁਸੀਂ ਕਿੱਦਾਂ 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 ਨਹੀਂ ਸੁਧਾਰ ਕਿੱਦਾਂ ਕਿੱਦਾਂ ਕਰੋਗੇ ਇਹ ਹੁਣ ਕੁੱਤੇ ਸੀ ਜਿਹੜੇ ਆਪਾਂ ਪਹਿਲੇ ਨੀਲਾ ਥੋਥਾ ਪਾਉਂਦੇ ਸੀ ਮਾਰ ਜਾਂਦੇ ਸੀ ਕਹਿੰਦੇ ਕੁੱਤਾ ਨਹੀਂ ਮਾਰਨਾ ਕੋਈ ਨਹੀਂ ਉਹ ਤੁਹਾਡੀ ਫਿਰ ਉਹ ਮੈਡਮ ਜਿਹੜੀ ਹੈ ਮੇਨਕਾ ਗਾਂਧੀ ਦਾ ਉਹ ਕਹਿੰਦੀ ਠੀਕ ਹੈ ਇਹ ਵੀ ਹਿਊਮਨ ਬੀਂਗ ਹੈ ਆ ਤੁਸੀਂ ਫਲਾਵਰ ਤੋੜ ਦੇਣਾ ਗੱਲ ਸੁਣੋ ਹਾਂਜੀ ਹਾਂਜੀ ਮੰਦਰ ਚ ਪਾਉਣ ਲਈ ਹਾਂਜੀ ਮੈਂ ਕਿਹਾ ਮੰਦਰ ਤੇ ਖੁਸ਼ ਕਰ ਲਿਆ ਤੁਸੀਂ ਹਾਂ ਭਗਵਾਨ ਨੂੰ ਜਿਹਨੂੰ ਪਰ ਇਹ ਜਿਹੜੇ ਪਲਾਂਟਸ ਤੋੜੇ ਹੈਗੇ ਆ ਥਾਂ ਥਾਂ ਲਿਖਿਆ ਹੁੰਦਾ ਡੋਂਟ ਪਲੱਕ ਡੋਂਟ ਪਲੱਕ ਦਾ ਫਲਾਵਰ ਲਿਖਿਆ ਹੁੰਦਾ ਨਾ ਤੁਸੀਂ ਤੋੜ ਕੇ ਉਹ ਮੰਦਰ ਚੜਾ ਰਹੇ ਹੋ ਗਲਤ ਹੈ ਨਹੀਂ ਮੰਦਰ ਵਾਲੇ ਬਾਬੇ ਨੂੰ ਖੁਸ਼ ਕਰ ਰਹੇ ਹੋ ਕਿ ਪਲਾਂਟਾਂ ਨੂੰ ਖੁਸ਼ ਕਰ ਰਹੇ ਹੋ ਇਹ ਥਿੰਕ ਅਵੇਅਰਨੈਸ ਹੋਣੀ ਚਾਹੀਦੀ ਹਰ ਚੀਜ਼ ਦੇਖੋ ਜੀ ਅਵੇਅਰਨੈਸ ਹੋਣੀ ਚਾਹੀਦੀ ਲਓ ਕਾਰਡ ਲਓ ਜੀ ਆਦਰੋ ਆਪਣਾ ਇੰਜੀਨੀਅਰ ਸਾਹਿਬ ਕਾਰਡ ਲਓ ਕਦੀ ਫਿਰ ਬੈਠ ਕੇ ਗੱਲ ਕਰਾਂਗੇ ਤੁਹਾਡੇ ਨਾਲ ਹੈਂ ਚਲਦੇ ਚਲਦੇ ਹਮ ਚਲੇ ਆਏ ਤੇ ਜਾਂ ਪਰ ਆਪਨੇ ਹਮਕੋ ਕਹਾ ਥਾ ਜਾਂ ਪ੍ਰੋਗਰਾਮ ਹੋ ਰਿਹਾ ਤਾਂ ਹਮ ਚਲਦੇ ਚਲਦੇ ਆ ਗਏ ਤੁਹਾਡੀ ਇੱਕ ਵਾਰ ਇੰਟਰਵਿਊ ਕੀਤੀ ਸੀ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਨਹੀਂ ਕੀਤੀ ਨਹੀਂ ਕੀਤੀ ਹੈਗੀ ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ ਔਰ ਦੇਖਿਆ ਅਭੀ ਤੋਂ ਇਨਸੇ ਹਮਨੇ ਬਾਤ ਕੀ ਆਪ ਅੱਛਾ ਇੱਕ ਮਸ਼ੀਨ ਲਾ ਕੇ ਆਈਏ ਤੁਸੀਂ ਕੱਲ੍ਹ ਨੂੰ ਮਸ਼ੀਨ ਨਹੀਂ ਲੱਗਦੀ ਨਾ ਹਾਂ ਹੋ ਗਿਆ ਕੰਨ ਅੱਛਾ ਉਮਰ ਕਿੰਨੀ ਆਪਣੀ ਬਸ ਨੇੜੇ ਤੇੜੇ ਕਿਸੇ ਦੇ ਮੈਂਬਰ ਨੀ ਹੈਗੇ ਸਿਰਫ ਸੈਰ ਸਪਾਟਾ ਕਰਨ ਲਈ ਆਉਂਦੇ ਟਾਈਮ ਪਾਸ ਕਰਨ ਲਈ ਆਉਂਦੇ ਹਵਾ ਲੈਣ ਲਈ ਆਉਂਦੇ ਹੈਗੇ ਆ ਹਰਿਆਲੀ ਦੇਖਣ ਲਈ ਆਉਂਦੇ ਹੈਗੇ ਆ ਤੇ ਦੁਨੀਆ ਦੇਖਦੇ ਨੇ ਇੱਥੇ ਆ ਕੇ ਜਿਹੜਾ ਇੱਥੇ ਨਹੀਂ ਆਉਂਦਾ ਦੁਨੀਆ ਨਹੀਂ ਦੇਖ ਸਕਦਾ ਹੈਗਾ ਇੱਥੇ ਘਰ ਦੀ ਚਾਰ ਦੀਵਾਰੀ ਦੇਖੂਗਾ ਘਰ ਦੀ ਚਾਰ ਦੀਵਾਰੀ ਦੇਖੂਗਾ ਪਹਿਲੇ ਛੱਤ ਤੇ ਸੌਂਦੇ ਸੀ ਤਾਂ ਅਸਮਾਨ ਦਿਸਦਾ ਸੀਗਾ ਹੁਣ ਬੈਠ ਕੇ ਸੌਂਦੇ ਨਾ ਆਪਣੇ ਡਰਾਇੰਗ ਰੂਮ ਦੇ ਵਿੱਚ ਉਹ POV ਦਿਸਦੀ ਆ ਹੁਣ POV ਦਿਸਦੀ ਹੈ ਪਹਿਲੇ ਛੱਤ ਅਸਮਾਨ ਦਿਸਦਾ ਸੀ ਬਾਬੂ ਜੀ ਪਹਿਲੇ ਛੱਤਾਂ 'ਚ ਸੌਂਦੇ ਸੀ ਅਸਮਾਨ ਦਿਸਦਾ ਸੀ ਪੈਸੇ ਨੀ ਸੀ ਲੋਕਾਂ ਕੋਲ ਤੁਸੀਂ ਕਿੱਥੋਂ ਆਏ ਕਿੱਥੋਂ ਸਾਨੂੰ ਨੀ ਪਤਾ ਹੈਗਾ ਜੇ ਪੁਰਾਣਾ ਕਲਚਰ ਸੀ ਉਹ ਜਾਣਦੇ ਹੁੰਦੇ ਯਾਰ ਫਾਰਮ ਪ੍ਰੈਸ ਰਿਪੋਰਟਰ ਆਪਣੇ ਇਲਾਕੇ 'ਚ ਉੱਥੇ ਰਹਿੰਦਾ ਹੈਗਾ ਉਹ ਪਾਪੂਲੇਸ਼ਨ ਵੱਧ ਗਈ ਹੈ ਸਾਰਾ ਕੁਛ ਪਤਾ ਨਹੀਂ ਹੈ ਕਿਸੇ ਨੂੰ ਪੁੱਛੋ ਹਾਂ ਇਸ ਕਰਕੇ ਥੱਲੇ ਲੁਧਿਆਣੇ ਦੀ ਪੋਜੀਸ਼ਨ ਇਹ ਹੈ ਆ ਜਿਹੜਾ ਕਿਰਾਏਦਾਰ ਹੈ ਤੁਹਾਡੇ ਕਿਰਾਏਦਾਰ ਨੂੰ ਮਾਲਕ ਦਾ ਨਹੀਂ ਪਤਾ ਮਾਲਕ ਨੂੰ ਤਾਂ ਕਿਰਾਏਦਾਰ ਹਾਂ ਹੁਣ ਤਾਂ ਜਿਹੜੇ ਹੁਣ ਸਿਸਟਮ ਬਣੇ ਫਲੈਟ ਸਿਸਟਮ ਦੇ ਤਾਂ ਹੋਰ ਹੀ ਬੁਰਾ ਹਾਲ ਹੋ ਗਿਆ ਦੇ ਵਿੱਚ ਬੱਚਿਆਂ ਨੂੰ ਆਪਸ ਮਾਂ-ਬਾਪ ਬੱਚਿਆਂ ਦੀ ਉਹਨਾਂ ਦੀ ਕਮਿਊਨੀਕੇਸ਼ਨ ਨਹੀਂ ਹੈ ਉਹ ਆਪਣੇ ਮੋਬਾਈਲ 'ਚ ਬਿਜ਼ੀ ਹੈ ਉਹ ਆਪਣੇ ਮੋਬਾਈਲ 'ਚ ਬਿਜ਼ੀ ਹੈ ਨਹੀਂ ਤੁਸੀਂ ਕਿਹਨੂੰ ਕਹੋ ਫੋਨ ਕਰੋਗੇ ਨਾ ਉਹ ਕਹਿੰਗੇ ਆ ਫੋਨ ਤੇ ਮੇਰੇ ਲੜਕੇ ਨਾਲ ਗੱਲ ਕਰ ਰਹੇ ਹਾਂਜੀ ਬਸ ਬਸ ਮੈਂ ਨਹੀਂ ਕਰ ਸਕਦਾ ਘਰ 'ਚ ਵੀ ਉਹ ਆਪਸ 'ਚ ਕਮਿਊਨੀਕੇਸ਼ਨ ਫੋਨ ਤੇ ਕਰਦੇ ਮੋਬਾਈਲ ਤੇ ਕਰਦੇ ਆ ਅੱਜ ਇੰਟਰਨੈਸ਼ਨਲ ਉਹ ਵੀ ਹੈ ਨਾ ਐਨੀਮਲ ਕੇਅਰ ਡੇ ਅੱਛਾ ਐਨੀਮਲ ਕੇਅਰ ਤਾਂ ਕਰ ਹੀ ਰਹੇ ਆਪਾਂ ਐਨੀਮਲ ਕੇਅਰ ਡੇ ਹੈ ਵੀ ਸਾਨੂੰ ਸਾਰਿਆਂ ਨੂੰ ਐਨੀਮਲਸ ਦਾ ਨਾਲ ਪਿਆਰ ਕਰਨਾ ਚਾਹੀਦਾ ਔਰ ਉਹਨਾਂ ਨੂੰ ਇਨਸਾਨ ਦੇ ਬਰਾਬਰ ਹੀ ਉਹਦੀ ਕੇਅਰ ਕਰਨੀ ਚਾਹੀਦੀ ਹੈ ਚਲੋ ਭਾਈ ਬੰਦੇ ਦੀ ਕੇਅਰ ਨਾ ਕਰੋ ਤੁਸੀਂ ਜਾਨਵਰ ਦੀ ਕੇਅਰ ਕਰ ਲਓ ਹਿੰਦੁਸਤਾਨ ਆਏ ਹਾਂ ਜਾਨਵਰ ਦੀ ਕਰ ਲਓ ਬੰਦੇ ਨੂੰ ਛੱਡੋ ਤੁਸੀਂ ਹਾਂਜੀ ਵਾਹ ਫਿਰ ਨਾ ਪੁੱਛੋ ਕੁੱਤੇ ਨੂੰ ਰੱਖ ਲਓ ਕੁੱਤਿਆਂ ਨੂੰ ਹਾਂ ਨਹੀਂ ਨਹੀਂ ਬਾਹਰ ਫੋਰਨ ਕਲਚਰ ਇਹੀ ਹੈ ਹਾਂ ਜਿਹੜੇ ਘਰ 'ਚ ਹਰ ਡੋਗੀ ਰੱਖੇ ਗਏ ਪੁਰਾਣੇ ਪੁਰਾਣਿਆਂ ਨੂੰ ਤੇ ਕਿਤੇ ਦੀਆਂ ਸਿਧਾਰਥ ਜੀ ਇਹ ਸਾਰੀਆਂ ਜਿਹੜੀਆਂ ਬੈਡ ਹੈਬਿਟਸ ਨੇ ਉਹਨਾਂ ਨੂੰ ਆਪਾਂ ਅਡਾਪਟ ਕਰ ਰਹੇ ਹਾਂ ਚੰਗੀਆਂ ਵੀ ਹੈਗੀਆਂ ਉਹਨਾਂ ਦੀਆਂ ਚੰਗੀਆਂ ਵੀ ਤਾਂ ਹੈਗੀਆਂ ਨਾ ਚੰਗੀਆਂ ਬਹੁਤ ਜ਼ਿਆਦਾ ਨੇ ਉਹਨਾਂ ਦੀਆਂ ਜੇ ਉਹ ਮਾਂ ਬਾਪ ਨੂੰ ਕੇਅਰ ਨਹੀਂ ਕਰਦੇ ਉਹ ਦੇਖੋ ਮੈਂ ਕੈਨੇਡੀਅਨ ਸਿਟੀਜ਼ਨ ਹੈ ਕੈਨੇਡਾ ਦੇ ਵਿੱਚ ਤੁਸੀਂ ਕੋਈ ਵੀ ਬੱਚਾ
अपने माँ बाप से प्रॉपर्टी लिए केस नहीं कर सकता। इतने तुम केयर की नहीं, लेकिन प्रॉपर्टी हिस्सा मेरा है, प्रॉपर्टी ओदी है, जो नहीं दूंगा तो प्रॉपर्टी बेच दूंगा। चलो अच्छा, हम चलते हैं, काफी टाइम हो गया, फिर कभी मिलेंगे, चलते चलते। धन्यवाद सर, थैंक यू, थैंक यू।